बहुत बैलेंस हुआ है। ठीक है सर, तो इसको रोकने के लिए आप कुछ बोल रहे हैं स्टूडेंट्स को? ठीक है सर, एक मिनट का समय है और इस एक मिनट में आप पब्लिक स्पीकिंग के द्वारा सबको समझाइए कि वायलेंस उचित नहीं है। ओके सर, सारे इम्पोर्टेंट पॉइंट अगर आप बोल देंगे तो अच्छा। ठीक है सर। मेरे प्यारे बच्चियों, सबसे तो इम्पोर्टेंट चीज है जो आज भी भारत में दुनिया में बहुत इंपोर्टेंट स्टेप ते लेके आती है, दैट इज साडी ब्रदरहुड, दैट इज साडी यूनिटी। ਤੁਸੀਂ ਵੇਖਿਆ ਤੁਸੀਂ ਸਕੂਲ 'ਚ ਪੜ੍ਹਦੇ ਹੋ, ਤੁਹਾਡਾ ਇਹ ਵਾਲਾ ਮੁਸਲਮਾਨ ਬ੍ਰਦਰ ਹੈ ਐਂਡ ਸ਼ੀ ਇਜ਼ ਹਿੰਦੂ ਸਿਸਟਰ, ਤੁਸੀਂ ਬੜੇ ਪਿਆਰ ਨਾਲ ਖੇਡ ਰਹੇ ਹੋ। ਇਹ ਸਾਨੂੰ ਤੁਹਾਡੇ ਮਾਤਾ ਫਾਦਰ ਨੂੰ ਦੱਸਣਾ ਪਏਗਾ, ਤੁਹਾਡੇ ਰੈਲੇਟਿਵਸ ਨੂੰ, ਤੁਹਾਡੇ ਜਿਹੜੇ ਨੇਬਰਸ ਨੂੰ ਦੱਸਣਾ ਪਏਗਾ ਕਿ ਵਾਇਰਸ ਨਾਲ ਕੁਛ ਨਹੀਂ ਹੁੰਦਾ। ਤੁਸੀਂ ਦੇਖਿਆ ਕਿਸ ਤਰ੍ਹਾਂ ਕਿ ਤੁਹਾਡੇ ਮਦਰ ਫਾਦਰ ਜਾਂ ਕੋਈ ਰੈਲੇਟਿਵ ਸੱਟ ਲੱਗੀ ਹੋਸਪਿਟਲ 'ਚ ਗਏ, ਤੁਸੀਂ ਕਿਸ ਤਰ੍ਹਾਂ ਫੇਸ ਕੀਤਾ, ਇਹਨੂੰ ਬਚਾਉਣ ਲਈ ਪਲੀਜ਼ ਬੱਚੋ ਤੁਸੀਂ ਸਭ ਤੋਂ ਵੱਡੀ ਪਾਵਰ ਹੋ। ਤੁਸੀਂ ਮੰਮੀ ਪਾਪਾ ਨੂੰ ਸਮਝਾਓ ਕਿ ਅਸੀਂ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਹੈ, ਇੱਕ ਦੂਜੇ ਦੀ ਰਿਸਪੈਕਟ ਕਰਨੀ ਹੈ, ਬਿਕੋਜ਼ ਆਵਰ ਇੰਡੀਆ ਵਾਜ ਗ੍ਰੇਟ, ਆਵਰ ਇੰਡੀਆ ਇਜ਼ ਗ੍ਰੇਟ ਐਂਡ ਆਵਰ ਇੰਡੀਆ ਵਿਲ ਬੀ ਗ੍ਰੇਟ। ਇਹ ਸਭ ਤਾਂ ਹੀ ਹੋ ਸਕਦਾ ਹੈ ਅਗਰ ਅੱਜ ਤੁਸੀਂ ਆਪਣੇ ਮਾਂ ਪਿਓ ਨੂੰ ਸਿਖਾਓਗੇ, ਆਪਣੇ ਰੈਲੇਟਿਵ ਨੂੰ ਸਮਝਾਓਗੇ ਕਿ ਇੰਡੀਆ ਨੂੰ ਅੱਗੇ ਵਧਾਉਣ ਦੀ ਤਾਕਤ ਸਾਡੀ ਬ੍ਰਦਰਹੁੱਡ ਵਿੱਚ ਹੈ। ਹੁਣ ਜਿੱਥੇ ਤੁਸੀਂ, ਥੈਂਕ ਯੂ।